ਤੁਸੀਂ ਮੇਰੇ ਡੈਡੀ ਨੂੰ ਤੁਸੀਂ ਛੇੜਨ ਲੱਗੇ ਸੀ ਨਹੀਂ ਗੰਦੇ ਗੰਦੇ ਕੰਮ ਕਰਨ ਲੱਗੇ ਸੀਗੇ ਤੁਸੀਂ ਨੋ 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 ਮੇਰੇ ਨਾਲ ਚੀਟਿੰਗ ਕਰਨ ਲੱਗੇ ਸੀਗੇ ਤੁਸੀਂ ਉਹ ਵੀ ਮੇਰੇ ਡੈਡੀ ਨਾਲ ਉਹ ਨਹੀਂ ਯਾਰ ਆ ਮੈਂ ਤੇਰੀ ਸਵਾਰ ਦੇਖ ਕੇ ਸਮਝ ਬੈਠਾ ਕਿ ਤੂੰ ਆ ਮੈਂ ਤਾਂ ਤੇਰੇ ਨਾਲ ਪਿਆਰ ਕਰਨ ਲੱਗਾ ਸੀ ਤੈਨੂੰ ਜੱਫੀ ਪਾਉਣ ਲੱਗਾ ਸੀ ਸੱਚੀ ਮੁੱਚੀ ਪਰ ਮੈਨੂੰ ਕੀ ਪਤਾ ਸੀ ਕਿ ਇਹ ਸਾਹ ਬੇਸ਼ਰਮ ਤੇਰੀ ਸਲਵਾਰ ਪਾ ਕੇ ਖੜਾ ਆ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਤੂੰ ਸਲਵਾਰ ਪਾਈ ਆ ਉਹ ਪੁੱਤ ਮੈਂ ਆਪਣੇ ਸਾਰੇ ਕੱਪੜੇ ਧੋਣ ਲਈ ਪਾਤੇ ਤਾਂ ਮੈਂ ਹਰਬਾਸ ਕੌਰ ਦੀ ਸਲਵਾਰ ਪਾ ਲਈ ਫਿਰ ਮੇਰੇ ਕੱਪੜੇ ਪਾ ਲੈਂਦਾ ਆਪਣੀ ਕੁੜੀ ਦੇ ਕੱਪੜੇ ਜ਼ਰੂਰ ਪਾਲੀ ਸੀ ਚੁੱਪ ਕਰੋ ਸਰਦਾਰ ਜੀ ਮੇਰੇ ਡੈਡੀ ਜੀ ਨੂੰ ਕੁਛ ਨਾ ਕਹੋ ਬਸ ਖੁਸ਼ ਰਿਹਾ ਕਰ ਬਾਬਲਾ ਤੇਰੇ ਲਈ ਤਾਂ ਮੈਂ ਆਪਣੇ ਸੂਟ ਆਪਣੇ ਲਹਿੰਗੇ ਆਪਣੀਆਂ ਸਾੜੀਆਂ ਆਪਣੀ ਬਕੀਨੀ ਵੀ ਦੇ ਦੂੰਗੀ ਤਾਂ ਆਪਣਾ ਕੰਮ ਕਰ ਪੱਟੀ ਆਈ ਉਹ ਬਕੀਨੀ ਡੋਨਰ ਕੋਈ ਨਾ ਪੁੱਤ ਗਲਤੀਆਂ ਹੋ ਜਾਂਦੀਆਂ ਮੈਂ ਵੀ ਤੇਰੀ ਉਮਰ ਤੇ ਬਥੇਰੀਆਂ ਗਲਤੀਆਂ ਕੀਤੀਆਂ ਚੁੱਪ ਕਰ